ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵੈਲਕਮ ਟੂ ਦ ਪ੍ਰੋਗਰਾਮ ਰੀਬੂਟ ਪੰਜਾਬ। ਅੱਜ ਦੇ ਪ੍ਰੋਗਰਾਮ ਦੇ ਵਿੱਚ ਅਸੀਂ ਵੂਮਨਸ ਇੰਪਾਵਰਮੈਂਟ ਦੀ ਗੱਲ ਕਰਾਂਗੇ ਤੇ ਕਿੱਦਾਂ ਤੁਸੀਂ ਸਪੋਰਟ ਕਰ ਸਕਦੇ ਟ੍ਰੇਨਡ ਟੀਚਰ ਇਨੀਸ਼ੀਏਟਿਵ। Trained Teacher Initiative of the Kalgita Trust Baru Sahib provides value-based education through AKAL academies and Eternal University. Sangat ji, Kalgita Trust ਨੂੰ ਸੰਤ ਅਤਰ ਸਿੰਘ ਜੀ ਤੇ ਸੰਤ ਤੇਜਾ ਸਿੰਘ ਜੀ ਨੇ ਸਥਾਪਿਤ ਕੀਤਾ ਸੀ ਤਾਂ ਹੁਣ ਬਾਬਾ ਅਕਵਾਲ ਸਿੰਘ ਜੀ ਚਲਾ ਰਹੇ ਸਨ। Sant Atar Singh Ji, the vision of combining literacy and spirituality was groundbreaking during the British Raj time in India. When the focus was, ਦੇਸ਼ ਦੀ ਫੋਕਸ ਉਦੋਂ ਸੀ ਵੀ ਅਸੀਂ ਕਿੱਦਾਂ ਇੰਡੀਪੈਂਡੈਂਸ ਲਈਏ ਤੇ ਆਜ਼ਾਦ ਹੋਈਏ ਬ੍ਰਿਟਿਸ਼ ਤੋਂ। ਸੰਤ ਅਤਰ ਸਿੰਘ ਦੀ ਸੋਚੀ ਇੰਨੀ ਅੱਗੇ ਸੀਗੀ, ਉਹਨੇ 1906 ਦੇ ਵਿੱਚ ਗਰਲਸ ਕਾਲਜ ਖੋਲ੍ਹੀ ਸੀਗੀ ਮੁਸਤਫਾਨਾਬਾਦ ਪੰਜਾਬ ਦੇ ਵਿੱਚ। ਤਾਂ ਸਾਨੂੰ ਇਹ ਵੀ ਪਤਾ ਸੰਗਤ ਜੀ ਤਾਂ ਸਿਰਫ 1950 ਦੇ ਵਿੱਚ ਕੁੜੀਆਂ ਨੂੰ ਵੋਟ ਰਾਈਟ ਮਿਲੀ ਸੀਗੀ ਇੰਡੀਆ ਦੇ ਵਿੱਚ। When Sant Atar Teja Singh Ji met Sant Atar Singh Ji and he fully understood the vision of combining spirituality and modern scientific education, and in doing so creating compassionate individuals. This vision of combining spirituality with modern scientific education is at the heart of Kalgita Trust's approach to education and is implemented through the AKAL academies, both Eternal and AKAL universities at Baru Sahib. 1984 ਦੇ ਵਿੱਚ Kalgita Trust ਸ਼ੁਰੂ ਹੋਈ ਸੀ Baru Sahib ਸਿਰਫ 5 ਸਟੂਡੈਂਟਾਂ ਦੇ ਨਾਲ, ਤਾਂ ਹੁਣ ਉਹ ਗਲੋਬਲ ਰਿਪਰੈਜ਼ੈਂਟੇਸ਼ਨ ਬਣ ਚੁੱਕਾ ਹੈ ਤੇ ਬਹੁਤ ਵੱਧ ਗਿਆ ਹੈਗਾ। ਹੁਣ ਹੈਗੇ 129 schools, 3 universities ਤੇ 1 hospital, 3 drug rehabilitation centers ਤਾਂ 70,000 children ਨੂੰ ਪੜ੍ਹਾਈ ਕਰਦੇ ਹਨ। ਪ੍ਰੋਗਰਾਮ ਪਹਿਲਾਂ ਸ਼ੁਰੂ ਹੋਣ ਤੋਂ ਪਹਿਲਾਂ ਸੰਗਤ ਜੀ ਅਸੀਂ ਐਕਨੋਲੇਜ ਕਰਨਾ ਚਾਹੁੰਦੇ ਹੈਗੇ ਆ ਹਿਸਟੋਰਿਕ ਡੇਜ਼ ਤੇ ਇਵੈਂਟਸ ਸਿੱਖ ਕੈਲੰਡਰ ਦੇ ਵਿੱਚ, ਉਹ ਮਹੀਨੇ ਦੇ ਵਿੱਚ ਜੇਠ ਤੇ ਹਾੜ ਦੇ ਵਿੱਚ ਜੋ ਸਾਨੂੰ ਸਿੱਖ ਹੁੰਦੇ ਨਾਤੇ ਪਤਾ ਹੋਣਾ ਚਾਹੀਦਾ ਸਨ। ਸੋ ਅਸੀਂ ਯਾਦ ਕਰਨੇ ਚਾਹੁੰਦੇ ਹਨ ਜੋਤੀ ਜੋਤ ਸ਼੍ਰੀ ਗੁਰੂ ਅਰਜਨ ਦੇਵ ਜੀ 5ਵੇਂ ਗੁਰੂ ਸਾਹਿਬ ਸੀ, 5 ਪਿਆਰੇ ਭਾਈ ਸਾਹਿਬ ਸਿੰਘ ਜੀ, ਜਨਮ ਦਿਨ ਸੀ ਭਗਤ ਕਬੀਰ ਜੀ। He is one of the 6 ਭਗਤ whose ਬਾਣੀ ਲਿਖੀ ਸੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ। ਉਹਨੂੰ ਅਸੀਂ ਕਈ ਵਾਰੀ ਬੋਲਦੇ ਹੈਗੇ ਕਬੀਰ ਦੇ ਸਲੋਕ। ਪ੍ਰਕਾਸ਼ ਪੁਰਸ਼ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਉਹ 6ਵੇਂ ਪਾਤਸ਼ਾਹ ਸਨ। ਸ਼ਹੀਦੀ ਬਾਬਾ ਬੰਦਾ ਸਿੰਘ ਜੀ ਬਹਾਦਰ, one of the Sikh revolutionaries in Sikh history। ਸਾਰਿਆਂ ਵੱਲੋਂ ਇੱਥੇ ਰੀਬੂਟ ਪੰਜਾਬ ਵੱਲੋਂ ਟੀਮ ਤੋਂ on behalf of Kalgita Trust ਸਾਰੀ ਸੰਗਤ ਨੂੰ ਲੱਖ ਲੱਖ ਵਧਾਈਆਂ on ਪ੍ਰਕਾਸ਼ ਪੁਰਬ। ਤਾਂ some sympathies ਤੇ ਹਮਦਰਦੀਆਂ on remembering all the ਸ਼ਹੀਦੀ ਦਿਹਾੜੇ। ਅੱਜ ਮੇਰੇ ਨਾਲ ਹੈਗੇ 2 ਭੈਣ ਜੀਆਂ, 2 ਸੇਵਾਦਾਰ, ਦਲਵਿੰਦਰ ਪਨੇਸਰ ਭੈਣ ਜੀ ਤੇ ਪਰਮਜੀਤ ਮੰਦਿਰ ਭੈਣ ਜੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਥੈਂਕ ਯੂ ਦੋਨੋਂ ਭੈਣ ਜੀਆਂ ਨੂੰ ਜਿਹੜੇ ਹਮੇਸ਼ਾ ਸਾਡੇ ਨਾਲ ਸ਼ਾਮਲ ਹੁੰਦੇ ਹੈਗੇ ਆ ਸੇਵਾ ਦੇ ਵਿੱਚ, ਆਪਣਾ ਟਾਈਮ ਕੱਢ ਕੇ ਆਉਂਦੇ ਹਨ। ਸੰਗਤ ਜੀ ਅਸੀਂ ਰੀਸੈਂਟਲੀ ਪ੍ਰੋਗਰਾਮਾਂ ਦੇ ਵਿੱਚ ਅਸੀਂ ਗੱਲ ਕਰ ਰਹੇ ਸੀਗੇ ਕੋਵਿਡ ਸਿਚੁਏਸ਼ਨ ਦਾ, ਖਾਸ ਕਰਕੇ ਜੋ ਇੰਡੀਆ ਦੇ ਵਿੱਚ ਹੋ ਰਿਹਾ ਹੈਗਾ। ਤੁਸੀਂ ਖਬਰਾਂ ਸੁਣਦੇ ਹੋਵੋਗੇ ਤਾਂ ਬੜੇ ਸੁਣ ਕੇ ਤੁਹਾਡਾ ਦਿਲ ਖਰਾਬ ਹੋਇਆ ਹੋਣਾ ਹੈ। ਸਾਨੂੰ ਪਤਾ ਲੱਗਾ ਹੈ ਵੀ ਹੁਣ ਉੱਥੇ ਬਹੁਤ ਇੰਡੀਆ ਦੇ ਵਿੱਚ ਹਾਲਾਤਾਂ ਬਹੁਤ ਖਰਾਬ ਹੋਈਆਂ ਹੈਗੇ ਆ, ਤਾਂ ਕਾਫੀ ਸਾਡੇ ਭੈਣ ਭਾਈ ਮਰ ਚੁੱਕੇ ਹੈਗੇ ਆ। ਤਾਂ ਦਲਵਿੰਦਰ ਭੈਣ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਦਲਵਿੰਦਰ ਭੈਣ ਜੀ ਆਪਾਂ ਕੋਵਿਡ ਸਿਚੁਏਸ਼ਨ ਕਾਫੀ ਗੱਲਾਂ ਕਰ ਰਹੇ ਹੈਗੇ ਆ ਪ੍ਰੋਗਰਾਮ ਦੇ ਵਿੱਚ, ਕਿੱਦਾਂ ਸਿਚੁਏਸ਼ਨ ਇੰਡੀਆ ਦੇ ਵਿੱਚ ਬਦਲਿਆ ਹੈਗਾ ਹੈ ਤਾਂ ਕਿੱਦਾਂ Kalgita Trust Hospital we've been discussing the COVID situation in India and how Kalgita Trust AKAL Hospital has been at the forefront of treating COVID patients.
What's the latest update on the situation, and what can the Sangat do who are watching at home? ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ and ਹਾਂਜੀ ਭੈਣ ਜੀ, I just wanted to say ਲੱਖ ਲੱਖ ਵਧਾਈਆਂ for ਪ੍ਰਕਾਸ਼ ਪੁਰਬ of Sri Guru Har Gobind Sahib Ji. And ਭੈਣ ਜੀ, I just wanted to say thank you for acknowledging the dates that you just talked about, because it's important for us to remember these days in our Sikh history so that we can learn, and I learn a lot from this, and we can remember in our hearts as well. So, Hanji Benji as well. So, AKAL Charitable Hospital is set up by the Golgotha Trust, and it's a 300-bed hospital. It's located in Buruside, and it serves up to about 5,000 people in the area of Buruside. But actually, more than 39,000 underprivileged patients annually attend with primary healthcare and emergencies. And those facilities, they include cardiology, ear, nose and throat, dentistry, ophthalmology. It's a charitable hospital, so none of the patients are charged for their treatment, but it has the facilities and the medical staff to look after the patients. So the recent update, Benji, is that obviously the hospital was named as one of the COVID centres by the government, and initially it had 100 beds for COVID patients, but now, because there's over 700 patients with COVID that are going to the hospital, there's a requirement for the beds. So the hospital urgently needed to expand, and what they had to do was use the hospital nursing quarters and build extra buildings to accommodate these patients. So that's the latest of the hospital. But still, Benji, there's still patients that need a lot of help there. And, you know, there are doctors and sort of medical staff that still require PPE equipment, oxygen concentrators, oxygen cylinders, and all these things are needed for the patients there at the moment still. One of the main updates is the hospital requires an I.C.U. facility. That's one of the biggest requirements at the moment. Now, to build an I.C.U. centre in the hospital costs about £35,000. So I just wanted to appeal to the Sangat if you can help us with that, and also if there's any medical doctors in Sangat that could help us with any advice on the type of equipment that's needed for I.C.U, because that is really important right now. So if you have any family members that are in the medical field, or you know anybody in the medical field that could help us with some advice on what type of medical equipment to get for the hospital, that would be great, Benji. But Andrew, other updates which we've spoken for previous shows, initially all these things were required, so the oxygen cylinders, oxygen concentrators, and PPE equipment, which the hospital still needs. There was a issue with a truck that was getting the oxygen cylinders from Chandigarh back to Buruside. We had to buy a new truck for this because it had broken down. So thank you to the Sangat who helped with that as well, because that cost over £10,000 to buy a new truck. So really, Benji, it is to say that just because the media has quietened down on showing COVID situation in India, doesn't mean that it's not there. It's still there. It's still emergencies. It's still a serious situation. And we all need to help right now to save COVID patients in India. This isn't just a problem in India. This is a worldwide problem. And as a family, as a worldwide family, we need to all help right now. So there's so much we can do from the UK to help patients right now, Benji. So Benji, ਜਿਹੜੇ I.C.U facility ਬਣ ਰਹੀ, ਇਹ ਨਵੀਂ facility ਬਣ ਰਹੀ ਹੈਗੀ ਆ ਅਕਾਲ ਹਸਪੀਟਲ ਦੇ ਵਿੱਚ, ਅਕਾਲ ਚੈਰੀਟੇਬਲ ਟਰਸਟ ਹਸਪੀਟਲ ਦੇ ਵਿੱਚ, ਤਾਂ Benji ਨਾਲੇ ਉਹਨਾਂ ਨੂੰ ਕੋਈ ਫੰਡਿੰਗ ਨਹੀਂ ਮਿਲਦੀ, ਸਾਰਾ ਜਿਹੜਾ ਉੱਥੇ ਕੰਮ ਹੋ ਰਿਹਾ ਆ ਸਿਰਫ ਦਸਵੰਧ ਦੇ ਨਾਲ ਚੱਲ ਰਿਹਾ ਹੈ ਨਾ Benji? Anji, yeah, there's no obviously the patients are not charged, so this is important, Benji, for us to help and donate right now. There are patients that really need our help. We need to help save our brothers and sisters in India, and obviously with the I.C.U building, that will help even more patients as well. So it is important for us to help. Obviously the I.C.U facility will cost
a lot, but with the Sangat's help, we can all help to create this amazing facility that will help even more patients, Benji. ਸੋ ਜੇ ਸੰਗਤ ਘਰ ਬੈਠੇ ਦੇਖਦੇ ਹੋਗੇ ਸ਼ੋਅ ਨੂੰ ਜਾਂ ਸੋਚਦੇ ਹੋਵੇ ਅਸੀਂ ਕਿੱਦਾਂ ਮਦਦ ਕਰ ਸਕਦੇ, ਕਿੱਦਾਂ ਭੈਣ ਜੀ ਮਦਦ ਕਰ ਸਕਦੇ, ਤੁਸੀਂ ਸੰਗਤ ਨੂੰ ਥੋੜਾ ਬਾਲਾ ਦੱਸਿਓ ਪਲੀਜ਼। Hi, Benji. This, we're sitting from the UK and we watch all the media and we're thinking, can we do something to help with it? It's so much you can do from the UK. And seeing the images of how people are suffering and, they're searching for oxygen tanks and, family members are dying in the hospital. This is really heartbreaking to watch. But we're living in a digital world now and we can easily help with resources from the UK to India. So there are ways that we can send money and resources so that they can get the resources there to get to the hospitals, and especially AKAL charitable hospital. Benji, one of the things that I decided to do was a charity walk. So I decided to walk 100 miles and to help raise money. So I set up a Just Giving page, which is very easy to do, connected to the Golgotha Trust, and then I started my walk. So this is something that anybody can set up. We can easily help you as well to set up if you decide to do that. And through that, Benji, I was so surprised to see how heartwarming and how quickly people were donating. People really felt this in their hearts, and not just our Sikh community. These were different communities of different faiths, different religions, and these were people from all over the world. So from Australia, Ireland, UK, Spain, and they all felt this, heartbreak that they needed the help. So it was really nice to see people donating from all over the world, and that money then going to India. So you see, Benji, it's not just from the UK. This can be done from anywhere in the world. So there are ways you can help. You can set up a Just Giving page. You can set up a walk. You can do a run. You can donate as a family. You can donate as a group of friends. You can raise money in different ways. So there's so much you can do, Benji. ਸੰਗਤ ਜੀ ਬੇਨਤੀ ਹੈਗੀ ਆ, ਸਕਰੀਨ ਤੇ ਡੀਟੇਲਸ ਆ ਰਹੇ ਆ ਜੋ ਤੁਸੀਂ ਦਸਵੰਧ ਤੁਸੀਂ ਜ਼ਰੂਰ ਦੇਵੋ। ਕਾਫੀ ਕੰਮ ਕਰਨ ਵਾਲਾ ਹੈਗਾ ਆ ਇੰਡੀਆ ਦੇ ਵਿੱਚ। ਹੌਸਪੀਟਲ ਨੂੰ ਫੰਡਸ ਚਾਹੀਦੇ ਹੈਗੇ ਆ, ਜਿੱਦਾਂ ਭੈਣ ਜੀ ਨੇ ਤੁਹਾਨੂੰ ਦੱਸਿਆ ਹੈਗਾ ਆ। ਉਹਨੇ ਆਪ ਇੰਨਾ ਸੁਣ ਕੇ ਫੰਡ ਰੇਜ਼ਿੰਗ ਕੀਤੀ ਸੀਗੀ ਤਾਂ ਸਾਰੇ ਜਿਹੜਾ ਹੈਗਾ ਦਸਵੰਧ ਇਕੱਠਾ ਹੋਇਆ, ਸਾਰਾ ਉੱਥੇ ਜਾਂਦਾ ਹੈਗਾ ਆ। ਤਾਂ ਦਸਵੰਧ ਤੋਂ ਬਗੈਰ ਕੋਈ ਕੰਮ ਨਹੀਂ ਉੱਥੇ ਹੋ ਸਕਦਾ ਹੌਸਪੀਟਲ ਦੇ ਵਿੱਚ। ਸੰਗਤ ਜੀ ਤੁਸੀਂ ਸੁਣਿਆ ਹੈਗਾ ਆ ਕਿੰਨੀ ਖਰਾਬ ਉੱਥੇ ਹਾਲਤ ਹੋਈ ਹੈਗੀ ਆ। ਸਾਡੇ ਭੈਣ ਭਰਾ ਸਾਡੇ ਵੀਰ ਮਰਦੇ ਹੈਗੇ ਆ ਕਰਕੇ ਕੋਈ ਟਰੀਟਮੈਂਟ ਹੈਗੀ, ਕੋਈ ਵੈਕਸੀਨੇਸ਼ਨ ਹੈ ਨਹੀਂ। ਤਾਂ ਆਹ ਜਿਹੜੀ ਹੌਸਪੀਟਲ ਹੈਗੇ ਆ ਮੁਫਤ ਫ੍ਰੀ ਟਰੀਟਮੈਂਟ ਹੋ ਰਿਹਾ ਆ। ਤਾਂ ਸਾਡੇ ਮਦਦ ਤੋਂ ਬਗੈਰ ਕੋਈ ਉੱਥੇ ਕੰਮ ਹੋ ਨਹੀਂ ਸਕਦਾ। ਸੋ ਸੰਗਤ ਜੀ ਬੇਨਤੀ ਹੈਗਾ ਆ, ਲੱਖ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈਗੀ ਤੁਸੀਂ ਜ਼ਰੂਰ ਸਾਡੀ ਹੈਲਪ ਕਰੋ। ਤਾਂ ਭੈਣ ਜੀ ਤੁਹਾਨੂੰ ਵੀ ਬਹੁਤ ਬਹੁਤ ਥੈਂਕ ਯੂ ਵੀ ਤੁਸੀਂ ਜਿਹੜਾ ਹੈ ਨਾ ਫੰਡ ਰੇਜ਼ਿੰਗ ਤੁਸੀਂ ਚੱਕਿਆ ਕੰਮ ਆਪਣੇ ਸਿਰ 'ਤੇ। ਤਾਂ ਫੰਡ ਰੇਜ਼ਿੰਗ ਤੁਸੀਂ ਕਰਕੇ ਦਸਵੰਧ ਇਕੱਠਾ ਕਰਕੇ ਭੇਜਿਆ ਹੌਸਪੀਟਲ ਨੂੰ। ਥੈਂਕ ਯੂ ਭੈਣ ਜੀ। ਸੋ ਪਰਮਜੀਤ ਭੈਣ ਜੀ ਤੁਸੀਂ ਕੁਛ ਕਹਿਣਾ ਚਾਹੁੰਦੇ ਹੈਗੇ ਸੰਗਤ ਨੂੰ ਜੋ ਕੋਵਿਡ ਸਿਚੁਏਸ਼ਨ ਦੇਖ ਕੇ ਤੁਸੀਂ ਸੁਣ ਕੇ ਵੀ ਬੜਾ ਦਿਲ ਖਰਾਬ ਕੀਤਾ ਹੋਗਾ, ਕੀ ਤੁਸੀਂ ਸੰਗਤ ਨੂੰ ਦੱਸਣਾ ਚਾਹੁੰਦੇ ਆ ਵੀ ਉਹ ਕਿੱਦਾਂ ਮਦਦ ਕਰ ਸਕਦੇ ਆ ਇੰਡੀਆ ਦੇ ਵਿੱਚ? ਹਾਂਜੀ ਭੈਣ ਜੀ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਭੈਣ ਜੀ ਪਹਿਲਾਂ ਮੈਂ ਤੁਹਾਡਾ ਥੈਂਕ ਯੂ ਕਰਨਾ ਚਾਹੁੰਦੀ ਹੈਗੀ ਹਾਂ। ਤੁਸੀਂ ਸਾਨੂੰ ਨਾਲੇ ਸੰਗਤ ਨੂੰ ਆਪਣੇ ਸਿੱਖ ਦਿਨ ਦਿਹਾੜੇ ਬਾਰੇ ਦੱਸਿਆ ਹੈਗਾ ਆ। ਤੁਸੀਂ ਗੁਰੂ ਅਰਜਨ ਦੇਵ ਜੀ ਉਹਨਾਂ ਦੇ ਸ਼ਹੀਦੀ ਬਾਰੇ ਦੱਸਿਆ, ਨਾਲ ਤੁਸੀਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਦੇ ਗੁਰਪੁਰਬ ਦਾ ਵੀ ਦੱਸਿਆ ਹੈਗਾ ਆ। ਇਹ ਬਹੁਤ ਹੀ ਇੰਪੋਰਟੈਂਟ ਹੈਗਾ ਆ ਕਿ ਆਪਾਂ ਆਪਣੇ ਜਿਹੜੇ ਦਿਨ ਦਿਹਾੜੇ ਹੈਗੇ ਆਪਾਂ ਚੇਤੇ ਕਰੀਏ ਤੇ ਨਾਲ ਆਪਾਂ ਆਪਣੇ ਬੱਚਿਆਂ ਨੂੰ ਵੀ ਦੱਸੀਏ ਇਹਨਾਂ ਬਾਰੇ। ਭੈਣ ਜੀ ਹੋਰ ਮੈਂ ਫਾਦਰਸ ਡੇ ਹੈਗਾ ਆ ਰਿਹਾ ਹੈਗਾ ਆ, ਮੈਂ ਸਾਰੇ ਫਾਦਰਸ ਜਿਹੜੇ ਹੈਗੇ ਆ ਉਹਨਾਂ ਨੂੰ ਕੰਗ੍ਰੈਚੁਲੇਸ਼ਨਸ ਕਰਨਾ ਚਾਹੁੰਦੀ ਹੈਗੀ ਹਾਂ। ਖਾਸ ਕਰਕੇ ਮੈਂ ਆਪਣੇ ਡੈਡੀ ਜੀ ਉਹਨਾਂ ਨੂੰ ਯਾਦ ਕਰਨਾ ਚਾਹੁੰਦੀ ਹੈਗੀ ਆ ਜਿਨ੍ਹਾਂ ਦੇ ਅੱਜ ਬਰਥਡੇ ਵੀ ਹੈਗੇ ਆ। So congratulations to all the fathers out there and happy birthday to my dad. Going back to your question ਭੈਣ ਜੀ, ਸੇਵਾ ਬਹੁਤ ਜ਼ਰੂਰੀ ਹੈਗੀ ਆ। ਆਪਣੇ 3 ਪ੍ਰਿੰਸੀਪਲਸ ਹੈਗੇ ਆ ਤਾਂ ਉਹ ਹੈਗੇ ਨਾਮ ਜਪੋ, ਕਿਰਤ ਕਰੋ
ਤਾਂ ਵੰਡ ਛਕੋ, ਹੈ ਨਾ। ਤਾਂ ਆਪਾਂ ਨੂੰ ਇਹ ਹੁਕਮ ਹੈਗਾ ਆ ਕਿ ਤਿੰਨੋਂ ਪ੍ਰਿੰਸੀਪਲਸ ਜਿਹੜੇ ਹੈਗੇ ਇਹ ਬਰਾਬਰ ਹੈਗੇ ਆ। ਇਹ ਨਹੀਂ ਹੈਗਾ ਆਪਾਂ ਨਾਮ ਹੀ ਜਪੀ ਜਾਣਾ ਹੈਗਾ ਆ ਜਾਂ ਕਿਰਤ ਕਰੀ ਜਾਣੀ ਹੈਗੀ ਆ, ਆਪਾਂ ਨੂੰ ਤਿੰਨੇ ਇੱਕੋ ਜਿਹੇ ਕਰਨੇ ਪੈਣੇ ਆ। ਸੋ ਇਹ ਆਪਾਂ ਨੂੰ we've always got to keep that in our mind। ਤਾਂ ਕੋਵਿਡ ਆਪਾਂ ਨੂੰ ਪਤਾ ਹੈਗਾ ਇਹ ਫੋਨ ਹੈਗਾ ਆ, ਤੇ ਜੇ ਆਪਾਂ ਇਹ ਸਾਰੀ ਦੁਨੀਆ ਤੇ ਭਾਰੀ ਆਈ ਹੋਈ ਹੈਗੀ ਆ, ਤੇ ਜੇ ਆਪਾਂ ਇਹਨੂੰ we want to get rid of this, ਆਪਾਂ ਨੂੰ ਦੇਖਣਾ ਪੈਣਾ ਕਿ ਰਿਸੋਰਸਿਸ ਕਿੱਥੇ ਚਾਹੀਦੇ ਹੈਗੇ ਆ, ਕਿ ਆਪਾਂ ਨੂੰ ਸੇਵਾ ਕਿੱਥੇ ਲਾਉਣੀ ਚਾਹੀਦੀ ਹੈਗੀ ਆ। ਤਾਂ ਇਸ ਟਾਈਮ ਤੇ ਹੁਣ ਭੈਣ ਜੀ ਉਹਨਾਂ ਨੇ ਦੱਸਿਆ ਹੈਗਾ ਕਿ ਅਕਾਲ ਚੈਰੀਟੇਬਲ ਹਸਪੀਟਲ ਇਹ ਕੀ ਕਰ ਰਹੇ ਹੈਗੇ ਆ। ਸੋ ਮੇਰੀ ਇਹ ਬੇਨਤੀ ਹੈਗੀ ਆ ਕਿ ਆਪਾਂ ਵੰਡ ਕੇ ਛਕੀਏ, ਕਿ ਆਪਾਂ ਸਪੋਰਟ ਕਰੀਏ ਜਿਹੜੀ ਇਨੀਸ਼ੀਏਟਿਵ ਹੈਗੀ ਆ। ਭੈਣ ਜੀ ਉਹਨਾਂ ਨੇ ਦੱਸਿਆ ਹੈਗਾ ਕਿੱਦਾਂ 300 ਬੈੱਡ ਹੁਣ ਆਪਾਂ ਕਨਵਰਟ ਕਰ ਲਿਆ ਹੈਗਾ। ਨਰਸਿੰਗ ਟ੍ਰੇਨਿੰਗ ਕਾਲਜ ਸੀਗੀ ਉਹ ਵੀ ਕਨਵਰਟ ਕਰਕੇ ਹੁਣ ਆਪਾਂ 700 ਪੇਸ਼ੈਂਟ ਨੂੰ ਟ੍ਰੀਟ ਕਰ ਰਹੇ ਹੈਗੇ ਆ। ਤਾਂ ਉੱਥੇ ਦੀ ਜਿਹੜੀ ਵਸਤੂ ਹੈਗੀ ਆ 5000 ਬੜੂ ਸਾਹਿਬ ਦੇ ਵਿੱਚ ਰਹਿੰਦੇ ਹੈਗੇ ਆ। ਤਾਂ 60 ਕਿਲੋਮੀਟਰ ਦੇ ਲਾਗੇ ਕੋਈ ਹੈ ਨਹੀਂ ਕਿ ਦਿਸ ਨਾਊ ਦਾ ਹਸਪੀਟਲ। ਸੋ ਸਾਰਿਆਂ ਨੇ ਉੱਥੋਂ ਇੱਥੇ ਆਉਣਾ ਹੈਗਾ ਆ। ਬਾਕੀ ਭੈਣ ਜੀ ਇੱਥੇ ਇੰਗਲੈਂਡ ਦੇ ਵਿੱਚ ਆਪਾਂ ਨੂੰ ਤਾਂ ਬਹੁਤ ਸਪੋਰਟ ਮਿਲ ਰਹੀ ਹੈਗੀ ਆ, ਇੰਡੀਆ ਦੇ ਵਿੱਚ ਉਹ ਨਹੀਂ ਸਪੋਰਟ ਮਿਲਦੀ ਹੈਗੀ। ਸੋ ਇਸ ਕਰਕੇ ਆਪਾਂ ਨੂੰ ਸਟੈਪ ਅਪ ਕਰਨਾ ਪੈਣਾ ਹੈਗਾ, ਆਪਾਂ ਨੂੰ ਮਦਦ ਕਰਨੀ ਪੈਣੀ ਹੈਗੀ ਆ। ਇੱਥੇ ਆਪਾਂ ਦੇਖਿਆ ਹੈਗਾ ਕਿ ਇੰਗਲੈਂਡ ਦੇ ਵਿੱਚ ਜਿਹੜਾ ਇੰਡੀਅਨ ਵੇਰੀਐਂਟ ਹੈਗਾ ਆ, ਆਪਾਂ ਨੂੰ ਓਵਰ 4000 ਕੇਸਿਸ ਆ ਗਏ ਹੈਗੇ ਆ। ਹੁਣ ਭੈਣ ਜੀ ਉਹਨਾਂ ਨੇ ਦੱਸਿਆ ਹੈਗਾ ਕਿ ਕਿੱਦਾਂ ਆਪਾਂ ਇਨੀਸ਼ੀਏਟਿਵਸ ਕਿੰਨੀ ਤਰ੍ਹਾਂ ਦੀ ਆਪਾਂ ਸਪੋਰਟ ਕਰ ਸਕਦੇ ਹੈਗੇ ਆ। ਆਪਾਂ ਸਪਾਂਸਰ ਵਰਕਸ ਜੋ ਵੀ ਆਪਾਂ ਕਰ ਸਕਦੇ ਹੈਗੇ, ਜਿੰਨਾ ਵੀ ਆਪਾਂ ਸਪੋਰਟ ਕਰ ਸਕਦੇ ਆਪਾਂ ਨੂੰ ਕਰਨੀ ਚਾਹੀਦੀ ਹੈਗੀ ਆ। ਤਾਂ ਗੁਰੂ ਦਾ ਵੀ ਇਹ ਹੁਕਮ ਹੈਗਾ ਆ ਨਾ, ਆਪਾਂ ਰੋਜ਼ ਭੈਣ ਜੀ ਆਪਾਂ ਉੱਠੀਦਾ ਹੈਗਾ ਆ, ਆਪਾਂ ਹਮੇਸ਼ਾ ਸਰਬੱਤ ਦਾ ਭਲਾ ਮੰਗਦੇ ਹੈਗੇ ਆ। ਤਾਂ ਇਹ ਸਰਬੱਤ ਦਾ ਭਲਾ ਹੈਗਾ ਆ। ਕਲਗੀਧਰ ਟਰੱਸਟ ਇੱਥੇ ਜਾਤ ਪਾਤ ਬਰਾਦਰੀ ਰੰਗ ਰੂਪ ਕੁਛ ਨਹੀਂ ਇੱਦਾਂ ਦਾ ਦੇਖਦੇ ਹੈਗੇ। ਇਹ ਗੁਰੂ ਦਾ ਨਾਨਕ ਦਾ ਰੂਪ ਸਮਝ ਕੇ ਸੇਵਾ ਕਰਦੇ ਹੈਗੇ ਆ। ਸੋ ਭੈਣ ਜੀ ਮੈਂ ਇਹੀ ਬੇਨਤੀ ਕਰਦੀ ਹੈਗੀ ਆ ਸੰਗਤ ਨੂੰ, ਪਲੀਜ਼ ਅੱਗੇ ਆ ਕੇ ਸਪੋਰਟ ਕਰੋ। ਤਾਂ ਬਾਕੀ ਆਪਾਂ ਇਹ ਅਰਦਾਸ ਕਰੀਏ ਇਹ ਜਿਹੜਾ ਆਪਣੇ ਤੇ ਭਾਰੀ ਆਈ ਹੋਈ ਹੈਗੀ ਹੈ ਇਹ ਜਲਦ ਤੋਂ ਜਲਦ ਇਹ ਹੈ ਨਾ ਖਤਮ ਹੋ ਜਾਵੇ, ਇੰਪਰੂਵਮੈਂਟ ਹੋ ਜਾਵੇ ਪਲੀਜ਼। ਥੈਂਕ ਯੂ ਭੈਣ ਜੀ। ਤਾਂ ਭੈਣ ਜੀ ਜਿੱਦਾਂ ਤੁਸੀਂ ਕਿਹਾ ਹੈਗਾ ਸਾਰੀ ਸੰਗਤ ਨੂੰ, ਜਿੱਦਾਂ ਅਸੀਂ ਇੱਥੇ ਬੈਠੇ ਹੁੰਦੇ ਹੋਏ ਸਾਨੂੰ ਤਾਂ ਵੈਕਸੀਨੇਸ਼ਨ ਲੱਗ ਰਿਹਾ, ਸਾਨੂੰ ਕਾਫੀ ਸਹੂਲਤਾਂ ਹੈਗੀਆਂ ਜਿਹੜੀਆਂ ਲੋਕਡਾਊਨ ਕਾਫੀ ਇੱਥੇ ਹੋਏ ਹੈਗੇ ਆ ਇੰਗਲੈਂਡ ਦੇ ਵਿੱਚ, ਜਿਹੜਾ ਉਹਦੇ ਨਾਲ ਜਿੱਦਾਂ ਇਹ ਬਿਮਾਰੀ ਕਾਬੂ ਥੋੜ੍ਹੀ ਜਿਹੀ ਹੋਈ ਹੈਗੀ ਆ। ਪਰ ਇੰਡੀਆ ਦੇ ਵਿੱਚ ਆਪਾਂ ਦੇਖਦੇ ਹੈਗੇ, ਖਬਰਾਂ ਸੁਣਦੇ ਹੈਗੇ, ਤਾਂ ਇਹ ਵੀ ਕਈ ਸਹੀ ਵੀ ਨਹੀਂ ਖਬਰਾਂ ਵੇ, ਇਹ ਵੀ ਪਤਾ ਨਹੀਂ ਲੱਗਦਾ ਵੀ ਕੁਛ ਉੱਥੇ ਹੋ ਰਿਹਾ ਕੁਛ ਨਹੀਂ ਹੋ ਰਿਹਾ। ਪਰ ਆਹ ਸੇਵਾ ਤੋਂ ਬਗੈਰ ਜਿਹੜਾ ਹਸਪੀਟਲ ਅਕਾਲ ਹਸਪੀਟਲ ਚੈਰੀਟੇਬਲ ਹਸਪੀਟਲ ਸੇਵਾ ਕਰ ਰਹੀ ਹੈ, ਉਸ ਤੋਂ ਬਗੈਰ ਕਾਫੀ ਹੈ ਨਾ ਨੁਕਸਾਨ ਹੁੰਦਾ ਆ ਸੰਗਤ ਨੂੰ। ਸਾਡੇ ਭੈਣ ਭਰਾ ਸਾਨੂੰ ਪਤਾ ਲੱਗਦਾ ਆ ਵੀ ਕਿੰਨੇ ਭੈਣ ਭਰਾ ਮਰੀ ਜਾਂਦੇ ਹੈਗੇ ਇਹ ਬਿਮਾਰੀ ਤੋਂ, ਤਾਂ ਕੋਈ ਇਲਾਜ ਹੈ ਨਹੀਂ, ਕੋਈ ਵੈਕਸੀਨੇਸ਼ਨ ਹੈ ਨਹੀਂ, ਤਾਂ ਇਹ ਲਾਗ ਦੇ ਨਾਲ ਬਿਮਾਰੀ ਵਧੀ ਜਾਂਦੀ ਹੈਗੀ ਆ। ਜੇ ਆਪਾਂ ਇੱਥੇ ਵੀ ਜੇ ਆਪਾਂ ਚਾਹੁੰਦੇ ਹੈਗੇ ਫਿਰ ਮੁੜ ਕੇ ਇੰਡੀਆ ਜਾਣ ਵਾਸਤੇ, ਜੇ ਉਹ ਬਿਮਾਰੀ ਉੱਥੇ ਖਤਮ ਹੋਊਗੀ ਤਾਂ ਹੀ ਭੈਣ ਜੀ ਆਪਾਂ ਜਾ ਸਕਦੇ ਹਾਂ। ਨਹੀਂ ਤਾਂ ਸਾਡਾ ਆਉਣਾ ਜਾਣਾ ਉੱਥੇ ਬਿਲਕੁਲ ਬੰਦ ਹੀ ਹੋਣਾ ਆ। ਜਿੱਦਾਂ ਗਵਰਨਮੈਂਟ ਨੇ ਜਾਣ ਨਹੀਂ ਹੈਗੇ ਦੇਣਾ, ਤਾਂ ਉੱਥੇ ਜਾ ਕੇ ਆਪਾਂ ਵੀ ਬਿਮਾਰ ਹੋ ਸਕਦੇ ਜੇ ਆਹ ਬਿਮਾਰੀ ਕਾਬੂ ਨਹੀਂ ਹੁੰਦੀ। ਹਾਂਜੀ ਭੈਣ ਜੀ। ਥੈਂਕ ਯੂ ਭੈਣ ਜੀ। ਸੋ ਸੰਗਤ ਜੀ ਸਾਨੂੰ ਪਤਾ ਹੈਗਾ ਆ, ਸਾਨੂੰ ਪਤਾ ਤੇ ਇੰਨੀ ਸੇਵਾ ਕਰ ਰਹੇ ਹੈਗੇ ਆ ਸਾਡੇ ਭੈਣ ਭਰਾ ਕੋਵਿਡ ਸਿਚੁਏਸ਼ਨ ਦੇ ਵਿੱਚ। ਆ ਜਿਹੜੇ ਹਸਪੀਟਲ ਇਟਸ ਐਟ ਦ ਫਰੰਟ ਲਾਈਨ, ਤਾਂ ਉਹਨਾਂ ਨੂੰ ਮਦਦ ਚਾਹੀਦੀ ਹੈਗੀ ਆ। ਸੋ ਬੇਨਤੀ ਹੈਗੀ ਆ ਸੰਗਤ ਜੀ ਨੂੰ ਦਸਵੰਧ ਤੁਸੀਂ ਪ੍ਰੋਵਾਈਡ ਕਰੋ, ਤਾਂ ਆਪਾਂ ਸਾਡੇ ਭੈਣ ਭਰਾਵਾਂ ਦੇ ਇੰਡੀਆ ਦੇ ਵਿੱਚ ਲਾਈਫ ਸੇਵ ਕਰ ਸਕਦੇ ਹੈਗੇ ਆ। ਜਿਹੜੇ ਡੀਟੇਲ ਹੈਗੇ ਸਕਰੀਨ ਤੇ ਆ ਰਹੇ ਹੈ, ਜਿੱਦਾਂ ਕਿੱਦਾਂ ਤੁਸੀਂ ਸਪੋਰਟ ਹਸਪੀਟਲ ਨੂੰ ਦੇ ਸਕਦੇ ਆ। ਸੇਵਾਦਾਰ ਉੱਥੇ ਫੋਨ ਚੱਕ ਕੇ ਤੁਹਾਨੂੰ ਦੱਸੂਗੇ ਕਿੱਦਾਂ ਤੁਹਾਨੂੰ ਹੈਲਪ ਤੁਸੀਂ ਕਰ ਸਕਦੇ ਹੈਗੇ ਆ, ਤਾਂ ਦਸਵੰਧ ਦੇ ਸਕਦੇ ਹੈਗੇ ਆ। ਸੰਗਤ ਜੀ ਤੁਹਾਨੂੰ ਪਤਾ ਹੈਗਾ ਵੀ ਸਾਡੇ ਪ੍ਰੋਗਰਾਮ ਦਾ ਮਕਸਦ ਕੀ ਹੈਗਾ। The purpose of this program is to raise awareness about women's empowerment. ਜਿਹੜਾ trainer teacher initiative is being run by the Kalgita Trust, which provides education to women in rural Punjab. ਪਿੰਡਾਂ ਦੇ ਵਿੱਚ ਉਹਨਾਂ ਨੂੰ ਭੈਣਾਂ ਸਾਡੀਆਂ ਕੁੜੀਆਂ ਨੂੰ ਤੇ ਭੈਣ ਜੀਆਂ ਨੂੰ ਪੜ੍ਹਾਈ ਆ ਰਹੀ ਹੈਗੀ ਆ।
The Train a Teacher initiative is to sponsor the education fees for underprivileged girls to become teachers. ਆ ਜਿਹੜੀਆਂ ਕੁੜੀਆਂ ਹੈਗੀਆਂ ਉਹ ਗੁਰੂ ਸਾਹਿਬ ਪੜ੍ਹ ਚੁੱਕੀਆਂ ਹੈਗੀਆਂ ਤਾਂ ਹੁਣ ਆ ਜਿਹੜਾ ਟ੍ਰੇਨ ਅ ਟੀਚਰ ਇਨੀਸ਼ੀਏਟਿਵ ਹੈਗਾ ਆ ਉਹਨਾਂ ਨੂੰ ਕੁੜੀਆਂ ਨੂੰ ਟੀਚਰਾਂ ਅਸੀਂ ਪੜ੍ਹਾ ਕੇ ਬਣਾਉਣਾ ਚਾਹੁੰਦੇ ਹੈਗੇ. So this is the next step for them to be able to become teachers. The trust will provide free education, teacher training and spiritual guidance and provide 100% employment to teachers once they have completed their education through placement at one of the 129 schools or even at Baru Sahib University and academies. So ਭੈਣ ਜੀ ਨੇ ਜਿੱਦਾਂ ਕਿਹਾ ਹੈਗਾ ਸਿੱਖੀ ਦੇ 3 ਪ੍ਰਿੰਸੀਪਲਸ ਹੈਗੇ ਆ ਨਾਮ ਜਪੋ ਕੀਰਤ ਕਰੋ ਤੇ ਵੰਡ ਕੇ ਛਕੋ. ਆਪਣਾ 10ਵਾਂ ਹਿੱਸਾ ਆਪਣਾ ਇਨਕਮ ਦਾ ਦਸਵਾਨ ਤੁਸੀਂ ਦੇਣਾ ਚਾਹੀਦਾ to those who are less fortunate than yourselves. So ਆਓ ਅਸੀਂ ਫੋਕਸ ਕਰੀਏ ਵੰਡ ਕੇ ਛਕੋ and the contribution to women's empowerment by supporting this worthy cause, Train a Teacher. The education of underprivileged girls in Punjab and surrounding areas. ਆਹ ਹੈਗਾ ਆ ਆਹ ਵੰਡ ਕੇ ਛਕੋ ਜਿਹੜਾ ਆਪਾਂ ਹੁਣ ਆਪਾਂ ਦਸਵੰਧ ਦੇ ਸਕਦੇ ਹੈਗੇ ਆ ਬੱਚਿਆਂ ਨੂੰ ਪੜ੍ਹਾ ਸਕਦੇ ਹੈਗੇ ਟੀਚਰਾਂ ਬਣਨ ਵਾਸਤੇ. ਸੋ ਪਰਮਜੀਤ ਭੈਣ ਜੀ ਕਿੱਦਾਂ ਤੁਸੀਂ ਆਹ ਸੇਵਾ ਜਿਹੜੀ ਹੈਗੀ ਆਹ ਅੰਕਿਤਾ ਟਰਸਟ ਗੁਰੂ ਸਾਹਿਬ ਨੇ ਟ੍ਰੇਨ ਅ ਟੀਚਰ ਇਨੀਸ਼ੀਏਟਿਵ ਹੈਗਾ ਸ਼ੁਰੂ ਕੀਤਾ. ਹਾਊ ਡੂ ਯੂ ਸੀ ਦਿਸ ਚੇਂਜਿੰਗ ਦ ਲਾਈਫ ਦ ਜੀਵਨ ਆਫ ਥੀਸ ਯੰਗ ਗਰਲਸ ਇਨ ਪੰਜਾਬ ਭੈਣ ਜੀ? ਹਾਂਜੀ ਭੈਣ ਜੀ ਪਹਿਲਾਂ ਮੈਂ ਭੈਣ ਜੀ ਥੋੜਾ ਪਿੱਛੇ ਨੂੰ ਜਾਊਂਗੀ ਕਿ ਇਹ ਪਹਿਲਾ ਸਕੂਲ ਇਹ 5 ਬੱਚਿਆਂ ਨਾਲ ਸ਼ੁਰੂ ਹੋਇਆ ਸੀਗਾ 1986 ਦੇ ਵਿੱਚ 1987 ਦੇ ਵਿੱਚ. ਹੁਣ ਇਸ ਟਾਈਮ ਤੇ ਹਰੇਕ ਸਾਲ 70,000 ਸਟੂਡੈਂਟ ਨਾ ਉੱਥੇ ਐਜੂਕੇਟ ਹੁੰਦਾ ਹੈਗਾ ਆ. ਉਹਨਾਂ 70,000 ਸਟੂਡੈਂਟਾਂ ਦੇ 28,000 ਜਿਹੜੇ ਸਟੂਡੈਂਟ ਹੈਗੇ ਆ ਉਹ ਬੈਨੀਫਿਟ ਕਰਦੇ ਹੈਗੇ ਟਰਸਟ ਦੀ ਸਪੋਰਟ ਦੇ ਥਰੂ. ਸੋ ਦੈਟਸ ਜਿਹੜੀ ਸਪੋਰਟ ਆਪਾਂ ਅਪੀਲ ਕਰਦੇ ਹੈਗੇ ਆ ਇਹ ਸੰਗਤ ਦੀ ਦਸਵੰਧ ਦੇ ਨਾਲ ਸੇਵਾ ਦੇ ਨਾਲ ਆਪਾਂ ਇਹ ਕਰ ਰਹੇ ਹੈਗੇ ਆ for 28,000 students. That's a lot. ਪਰ ਹਜੇ ਵੀ ਸਾਡੇ ਕੋਲ ਬਹੁਤ ਬੱਚੇ ਹੈਗੇ ਜਿਨ੍ਹਾਂ ਨੂੰ ਆਪਾਂ ਨੂੰ ਸਪੋਰਟ ਦੇਣੀ ਪੈਣੀ ਹੈਗੀ ਆ ਆਪਾਂ ਨੂੰ ਲੋੜ ਹੈਗੀ ਆ. ਨਾਲ 129 ਸਕੂਲ ਖੁੱਲ ਗਏ ਹੈਗੇ ਆਪਣੇ ਐਸਟੈਬਲਿਸ਼ ਹੋਏ ਹੈਗੇ ਆ. ਉਦੋਂ ਨਾਲ ਭੈਣ ਜੀ ਆਪਣੀਆਂ 2 ਯੂਨੀਵਰਸਿਟੀਜ਼ ਹੈਗੀਆਂ ਆ. ਇੱਕ ਹੈਗੀ ਆ ਯੂਨੀਵਰਸਿਟੀ ਇਟੈਲੋ ਯੂਨੀਵਰਸਿਟੀ ਜਿਹੜੀ ਬੋੜੂ ਸਾਹਿਬ ਵਿੱਚ ਹੈਗੀ ਹਿਮਾਚਲ ਪ੍ਰਦੇਸ਼ ਦੇ ਵਿੱਚ ਤੇ ਦੂਜੀ ਯੂਨੀਵਰਸਿਟੀ ਹੈਗੀ ਹੈ ਜਿਹੜੀ ਅਕਾਲ ਯੂਨੀਵਰਸਿਟੀ ਉਹ ਹੈਗੀ ਹੈ ਤਲਵੰਡੀ ਸਾਬੋ ਕੀ ਪੰਜਾਬ ਦੇ ਵਿੱਚ. ਬਾਕੀ ਪ੍ਰੋਗਰਾਮ ਜਿਹੜੇ ਹੈਗੇ ਜਿਹੜੇ ਪ੍ਰੋਵਾਈਡ ਕਰ ਰਹੇ ਹੈਗੇ ਕਾਲਗੀਧਰ ਟਰਸਟ ਉਹ ਹੈਗਾ ਹੈ ਜਿਹੜਾ ਕਾਲ ਚੈਰੀਟੇਬਲ ਹਸਪੀਟਲ ਭੈਣ ਜੀ ਉਹਨਾਂ ਨੇ ਹੁਣ ਆਪਾਂ ਨੂੰ ਬਹੁਤ ਵਧੀਆ ਦੱਸਿਆ ਹੈਗਾ ਕਿ ਉਹ ਕਰ ਰਹੇ ਹੈਗੇ ਆ. ਮੈਂ ਇਹਦੇ 'ਚ ਸਿਰਫ ਇਹ ਐਡ ਕਰੂੰਗੀ ਕਿ ਐਵਰੀ ਸਾਲ ਹੈ ਨਾ 4 ਜਾਂ 5 ਵਾਰੀ ਸਾਲ ਦੇ ਵਿੱਚ ਮੈਡੀਕਲ ਕੈਂਪਸ ਲੱਗਦੀਆਂ ਹੈਗੀਆਂ ਆ ਜਿੱਥੇ ਕੁਆਲੀਫਾਈਡ ਡਾਕਟਰਸ ਇੰਡੀਆ ਵਿੱਚ ਤਾਂ ਬਾਹਰੋਂ ਵੀ ਆਣ ਕੇ ਸਪੋਰਟ ਕਰਦੇ ਹੈਗੇ ਆ. 2 ਐਡਿਕਸ਼ਨ ਐਂਡ ਰੀਹੈਬਿਲਿਟੇਸ਼ਨ ਸੈਂਟਰਸ ਵੀ ਹੈਗੇ ਆ ਭੈਣ ਜੀ. ਇੱਕ ਹੈਗਾ ਆ ਬੋੜੂ ਸਾਹਿਬ ਦੇ ਵਿੱਚ ਤੇ ਦੂਜਾ ਹੈਗਾ ਪਿੰਡ ਚੀਂਬਾ ਸੰਗਰੂਰ ਦੇ ਵਿੱਚ ਪੰਜਾਬ ਵਿੱਚ. ਨਾਲ ਭੈਣ ਜੀ ਰਿਲੀਫ ਐਂਡ ਰੀਹੈਬ ਸੈਂਟਰ ਜਿਹੜਾ ਨਸ਼ਾ ਮੁਕਤੀ ਕੇਂਦਰ ਹੁੰਦਾ ਹੈਗਾ ਆ ਉੱਥੇ ਜਿਹੜੇ ਯਤੀਮ ਬੱਚੇ ਹੁੰਦੇ ਹੈਗੇ ਆ ਕੋਈ ਵੀ ਏਜ ਹੁੰਦੀ ਹੈਗੀ ਉਹਨਾਂ ਦੀ ਉਹ ਟਰਸਟ ਹਮੇਸ਼ਾ ਉਹਨਾਂ ਨੂੰ ਸਪੋਰਟ ਕਰਦੇ ਹੈਗੇ ਆ. ਕਈ ਵਾਰੀ ਕੋਈ ਰਿਸ਼ਤੇਦਾਰ ਉਸ ਬੱਚੇ ਨੂੰ ਉੱਥੇ ਲੈ ਆਉਂਦੇ ਹੈਗੇ ਆ ਕਿ ਕਹਿੰਦੇ ਕਿ ਇਹਨਾਂ ਨੂੰ ਕੋਈ ਸਾਡੇ ਕੋਲ ਨਹੀਂ ਸਾਂਭ ਹੁੰਦਾ ਇਹਨਾਂ ਦੇ ਮਾਤਾ ਪਿਤਾ ਹੈ ਨਹੀਂ ਕਿ ਹੁਣ ਕੋਈ ਕਿਸੇ ਵੀ ਕਾਰਨ ਕਰਕੇ ਉੱਥੇ ਲੈ ਆਉਂਦੇ ਉੱਥੇ ਛੱਡ ਜਾਂਦੇ ਹੈਗੇ ਆ. ਟਰਸਟ ਵਾਲੇ ਕਦੇ ਨਹੀਂ ਕੁਐਸਚਨ ਕਰਦੇ ਹੈਗੇ ਉਹ ਉਹਨਾਂ ਨੂੰ ਆਪਣੇ ਬੱਚੇ ਸਮਝ ਕੇ ਉਹਨਾਂ ਨੂੰ ਉਹ ਲੈ ਲੈਂਦੇ ਹੈਗੇ ਆ. ਜਿਹੜੇ ਓਲਡ ਏਜ ਹੋਮ ਆਪਾਂ ਕਹਿੰਦੇ ਜਿਹੜੇ ਸਿਆਣਿਆਂ ਵਾਸਤੇ ਵੀ ਜੇ ਉਹਨਾਂ ਨੂੰ ਕੋਈ ਸਾਂਭਣ ਵਾਸਤੇ ਨਹੀਂ ਹੁੰਦਾ ਹੈਗਾ ਉਹ ਵੀ ਇੱਥੇ ਸਪੋਰਟ ਕਰਦੇ ਹੈਗੇ ਆ. ਕਈਆਂ ਦੇ ਹੁੰਦੇ ਕਿ ਕੋਈ ਨਹੀਂ ਹੈਗਾ ਜਾਂ ਉਹਨਾਂ ਨੂੰ ਕੋਈ ਸਾਂਭਣ ਵਾਲਾ ਨਹੀਂ ਹੈਗਾ ਟਰਸਟ ਹਮੇਸ਼ਾ ਉਹਨਾਂ ਨੂੰ ਸਪੋਰਟ ਕਰਦੇ ਹੈਗੇ ਆ. ਨਾਲ ਹਾਂਜੀ ਹੋਮ ਫॉर ਵਿਡੋਜ਼ ਵੀ ਹੈਗਾ ਹੈ ਜਿਹੜੇ ਵਿਧਵਾ ਨੂੰ ਉਹਨਾਂ ਨੂੰ ਵੀ ਸਹਾਰਾ ਦਿੰਦੇ ਹੈਗੇ ਆ. ਕਾਲਗੀਧਰ ਟਰਸਟ ਸਮਾਜਿਕ ਜ਼ਿੰਮੇਵਾਰੀ ਪੂਰੀ ਸਮਝਦੇ ਹੈਗੇ ਆ. ਜਦੋਂ ਤੁਹਾਨੂੰ ਮੈਂ ਦੱਸਿਆ ਹੈਗਾ ਆ ਵਿਧਵਾ ਜਾਂ ਕੋਈ orphan ਆ ਜਾਂਦੇ ਯਤੀਮ ਬੱਚੇ ਆ ਜਾਂਦੇ ਹੈਗੇ ਆ ਉਹਨਾਂ ਨੂੰ ਪੂਰੀ ਸਪੋਰਟ ਦਿੰਦੇ ਹੈਗੇ ਆ. ਉਹਨਾਂ ਨੂੰ ਐਜੂਕੇਸ਼ਨ ਦਿੰਦੇ ਹੈਗੇ ਆ. ਜੇ ਕੋਈ ਵਿਧਵਾ ਆ ਜਾਂਦੀ ਹੈਗੀ ਉਹਨਾਂ ਨੂੰ ਨੌਕਰੀ ਦਿੰਦੇ ਹੈਗੇ ਉਹਨਾਂ ਦੇ ਬੱਚਿਆਂ ਨੂੰ ਐਜੂਕੇਸ਼ਨ ਦਿੰਦੇ ਹੈਗੇ ਆ. ਤਾਂ ਸਿਰਫ ਇਹ ਐਜੂਕੇਸ਼ਨ ਹੀ ਉੱਥੇ ਮਿਲਦੀ ਹੈਗੀ ਭੈਣ ਜੀ. ਕਾਲਗੀਧਰ ਟਰਸਟ ਸਮਾਜਿਕ ਜ਼ਿੰਮੇਵਾਰੀ ਪੂਰੀ ਆਪਣੀ ਸਮਝਦੇ ਹੈਗੇ ਆ. ਜਿੱਦਾਂ ਕੋਈ ਵੀ ਆਉਂਦਾ ਹੈਗਾ ਆ ਕਿਸੇ ਵੀ ਕਾਰਨ ਆਉਂਦੇ ਹੈਗੇ ਆ
ਕਲਗੀਧਰ ਟਰੱਸਟ ਉਹਨਾਂ ਨੂੰ ਪੂਰੀ ਸਪੋਰਟ ਦਿੰਦੇ ਹੈਗੇ, ਉਹਨਾਂ ਨੂੰ ਐਜੂਕੇਸ਼ਨ ਦਿੰਦੇ ਹੈਗੇ, ਉਹਨਾਂ ਨੂੰ ਨੌਕਰੀ ਦਿੰਦੇ ਜਿਨ੍ਹਾਂ ਨੂੰ ਨੌਕਰੀ ਚਾਹੀਦੀ ਹੈਗੀ ਆ। It doesn't matter where anybody comes from, ਉਹਨਾਂ ਨੂੰ ਹਮੇਸ਼ਾ empower ਕਰਦੇ ਹੈਗੇ ਆ। It's such a program that gives them direction, it gives them empowerment. ਹੁਣ ਭੈਣ ਜੀ ਮੈਂ ਤੁਹਾਡਾ ਫੋਕਸ ਲੈ ਕੇ ਜਾਣਾ ਚਾਹੁੰਦੀ ਹਾਂ, ਨਾਲ ਨਾਲ ਸੰਗਤ ਦਾ ਵੀ ਫੋਕਸ ਲੈ ਕੇ ਜਾਣਾ ਚਾਹੁੰਦੀ ਹੈਗੀ ਹੈ ਕਿ ਟ੍ਰੇਨਰ ਟੀਚਰ ਇਹ ਕੀ ਹੈਗਾ ਆ। Let's focus, it's a revolution in itself. It's helping those girls to whatever problem, ਉਹਨਾਂ ਬੱਚਿਆਂ ਨੂੰ ਹੈਲਪ ਕਰਦੇ ਹੈਗੇ ਜੋ ਵੀ ਉਹਨਾਂ ਦੀ ਕੋਈ ਜਿਹੜੀ ਵੀ ਮਰਜ਼ੀ ਕੋਈ ਪ੍ਰੋਬਲਮ ਹੋਵੇ, ਉਹ ਜੇ ਉਹ ਚਾਹੁੰਦੀਆਂ ਹੈ ਕਿ ਅਸੀਂ ਹਾਇਰ ਐਜੂਕੇਸ਼ਨ ਕਰਨੀ ਹੈਗੀ ਆ, ਕਿ ਕਈ ਵਾਰੀ ਉਹਨਾਂ ਕੋਲ ਪ੍ਰੋਬਲਮਸ ਹੁੰਦੀਆਂ, ਫਾਈਨੈਂਸ਼ੀਅਲ ਹੁੰਦੀਆਂ, ਘਰ ਦੀਆਂ ਪ੍ਰੋਬਲਮਾਂ ਹੁੰਦੀਆਂ ਕਿ ਉਹ ਨਹੀਂ ਉਹ ਹਾਇਰ ਐਜੂਕੇਸ਼ਨ ਕਰ ਸਕਦੀਆਂ ਹੈਗੀਆਂ, ਤਾਂ ਜਿਹੜਾ ਇਹ ਕਾਲ ਵੂਮਨ ਇੰਪਾਵਰਮੈਂਟ ਪ੍ਰੋਗਰਾਮ ਹੈਗਾ ਆ ਉਹ ਇਨਕਰੇਜ ਕਰਦੇ ਹੈਗੇ ਆ ਇਹਨਾਂ ਬੱਚੀਆਂ ਨੂੰ। ਉਹਨਾਂ ਨੂੰ ਕਹਿੰਦੇ ਹੈਗੇ ਕਿ ਤੁਸੀਂ ਆਵੋ, ਸ਼ਾਮਲ ਹੋਵੋ, ਇੱਥੇ ਤੁਹਾਨੂੰ ਅਸੀਂ ਖਾਣ ਵਾਸਤੇ, ਰਹਿਣ ਵਾਸਤੇ, ਪੜ੍ਹਨ ਵਾਸਤੇ ਤੁਹਾਡੇ ਖਰਚਾ ਸਾਰਾ ਕਰਾਂਗੇ, ਟਰੱਸਟ ਸਾਰਾ ਕੁਛ ਕਰੂਗੇ, ਤੁਹਾਨੂੰ ਪੜ੍ਹਾ ਕੇ ਤੁਹਾਨੂੰ ਡਿਗਰੀ ਵੀ ਦੇਵਾਂਗੇ ਤੇ ਨਾਲ ਨਾਲ ਤੁਹਾਨੂੰ ਟ੍ਰੇਨ ਕਰਾਂਗੇ ਸੋ ਦੈਟ ਯੂ ਟੀਚਰ ਕੁਆਲੀਫਾਈਡ ਟੀਚਰਸ ਹੋਣਗੇ। ਤੇ ਉਸ ਤੋਂ ਬਾਅਦ ਵੀ ਉਹਨਾਂ ਨੂੰ ਨੌਕਰੀ ਵੀ ਦਿੰਦੇ ਹੈਗੇ ਆ। ਉਹਨਾਂ ਨੂੰ ਚਾਹੇ ਤਾਂ ਜਿਹੜੇ ਆਪਣੇ ਹਸਪੀਟਲ ਜਿਹੜੇ ਆਪਣੇ ਸਕੂਲ ਹੈਗੇ ਉੱਥੇ ਨੌਕਰੀ ਮਿਲਦੀ ਹੈਗੀ ਆ, ਕਈ ਟੀਚਰਸ ਹੀ ਬਣਦੀਆਂ ਹੈਗੀਆਂ, ਕਈ ਜਾ ਕੇ ਹੈਡ ਟੀਚਰਸ ਵੀ ਉੱਥੇ ਬਣ ਜਾਂਦੀਆਂ ਹੈਗੀਆਂ ਆ ਜੀ। ਕਿਉਂਕਿ ਸਾਡੇ ਕੋਲ ਬਹੁਤ ਜ਼ਿਆਦੀਆਂ ਬੱਚੀਆਂ ਹੈਗੀਆਂ ਆ ਜਿਹੜੀਆਂ ਉਹ ਚਾਹੁੰਦੀਆਂ ਹੈਗੀਆਂ ਆ ਕਿ ਆਪਾਂ ਨੂੰ ਹਾਇਰ ਐਜੂਕੇਸ਼ਨ ਮਿਲੇ ਇਸ ਪ੍ਰੋਗਰਾਮ ਦੇ ਥਰੂ, ਵੂਮਨ ਇੰਪਾਵਰਮੈਂਟ ਪ੍ਰੋਗਰਾਮ ਦੇ ਥਰੂ, ਤਾਂ ਕਿ ਉਹ ਆਪਣਾ ਟੀਚਰ ਟ੍ਰੇਨਿੰਗ ਡਿਗਰੀ ਲੈ ਸਕਦੀਆਂ ਹੈਗੀਆਂ ਤੇ ਜੋਬ ਵੀ ਉਹਨਾਂ ਨੂੰ ਮਿਲ ਸਕਦੀ ਹੈਗੀ ਆ ਅਕਾਲ ਅਕੈਡਮੀਜ਼ ਦੇ ਅੰਡਰ। ਇਸ ਕਰਕੇ ਇਟਸ ਰੀਅਲੀ ਇੰਪੋਰਟੈਂਟ ਐਂਡ ਆਪਣੀ ਇਹ ਬੇਨਤੀ ਹੈਗੀ ਹੈ ਕਿ ਪਲੀਜ਼ ਇਹ ਜਿਹੜੀਆਂ ਇਨੀਸ਼ੀਏਟਿਵਸ ਆ ਇਹਨਾਂ ਨੂੰ ਸਪੋਰਟ ਕਰੋ, ਹੈ ਨਾ ਭੈਣ ਜੀ। ਨਾਲ ਨਾਲ ਜਿਹੜੀ ਸਿੱਖਿਆ ਇੱਥੇ ਕਲਗੀਧਰ ਟਰੱਸਟ ਬੱਚਿਆਂ ਨੂੰ ਨਾ ਦਿੱਤੀ ਗਈ ਜਾਂਦੀ ਹੈਗੀ ਆ, ਗੁਰੂ ਨਾਨਕ ਦੇਵ ਜੀ ਦੇ ਸਿੱਖਿਆ ਮੁਤਾਬਕ ਹੈਗੀ ਆ। ਉੱਚਾ ਸੁੱਚਾ ਜੀਵਨ ਤੇ ਚੰਗੇ ਕਿਰਦਾਰ ਬਹੁਤ ਹੀ ਜ਼ਰੂਰੀ ਹੈਗਾ। ਜਿਹੜਾ ਆਪਣਾ ਦਸਵੰਧ ਹੈਗਾ, ਜਿਹੜੀ ਆਪਣੀ ਕਮਿਊਨਿਟੀ ਬੈਂਕ ਹੈਗੀ ਆ, ਜਿਹੜੀ ਆਪਾਂ ਕਮਿਊਨਿਟੀ ਬੈਂਕ ਕਹਿੰਦੇ ਹੈਗੇ ਗੁਰੂ ਸਾਹਿਬਾਂ ਨੇ, ਉਹ ਇਹ ਆਪਾਂ ਨੂੰ ਇਹ ਵੀ ਕਿਹਾ ਹੈਗਾ ਆ ਕਿ ਆਪਾਂ we must donate but keep some wisdom inside us, do not donate blindly, look where there is need, ਜਿੱਥੇ ਲੋੜ ਹੈਗੀ ਆ ਉੱਥੇ ਦਈਏ ਆਪਾਂ, ਹਨਾ। So it's really important. ਕਲਗੀਧਰ ਟਰੱਸਟ ਇਹ one package ਹੈਗੀ ਆ ਕਹਿੰਦੀ, ਦੀਨ ਦੁਨੀਆ ਦੇ ਦਰਦ ਵਟਾ ਕੇ ਸੇਵਾ ਕਰਦੇ ਹੈਗੇ ਆ ਕਹਿੰਦੀ। This seva restores balance in our society. It allows girls to become independent and support their families, and it fulfills Guru Nanak Dev Ji's teachings. ਗੁਰੂ ਸਾਹਿਬ ਟ੍ਰੇਨਰ ਟੀਚਰ ਇਨੀਸ਼ੀਏਟਿਵ ਹੈਗਾ, ਇਹ ਕਿੱਦਾਂ ਬੱਚੀ ਦਾ ਆਪਣੀ ਮਦਦ ਦੇ ਨਾਲ, ਆਪਣੀ ਸੇਵਾ ਦੇ ਨਾਲ ਕਿੱਦਾਂ ਉਹਨਾਂ ਦੀ ਲਾਈਫ ਚੇਂਜਿੰਗ ਹੈਗੀ ਆ। ਸੋ ਇਸ ਕਰਕੇ ਇਹ ਮੇਰੀ ਬੇਨਤੀ ਹੈਗੀ ਆ ਕਿ ਜਿਹੜੇ ਇਨੀਸ਼ੀਏਟਿਵਸ ਹੈਗੀ ਆ, ਸਿਰਫ ਇਹ ਪੜ੍ਹਾਈ ਨਹੀਂ ਹੈਗੀ। ਮੈਂ ਤੁਹਾਨੂੰ ਹੁਣ ਕਿੰਨੀਆਂ ਆਪਾਂ ਬਾਕੀਆਂ ਦੀਆਂ ਤਾਂ ਗੱਲਾਂ ਨਹੀਂ ਕਰੀਦੀਆਂ ਹੈਗੀਆਂ, ਜਿਹੜੀ ਹੋਰ ਇਨੀਸ਼ੀਏਟਿਵਸ ਹੈਗੀਆਂ ਆ ਆਪਾਂ ਆਪਣਾ ਧਿਆਨ ਜ਼ਿਆਦਾ ਕਰਕੇ ਵੂਮਨ ਇੰਪਾਵਰਮੈਂਟ ਤੇ ਦੇਈਦਾ ਹੈਗਾ ਆ। ਪਰ ਮੈਂ ਸੋਚਿਆ ਸੀ ਥੋੜਾ ਕਿ ਸ਼ੇਅਰ ਕਰਦੇ ਹਾਂ, ਨਾਲੇ ਸੰਗਤ ਦੇ ਨਾਲ ਕਰਦੇ ਹਾਂ। ਥੈਂਕ ਯੂ ਭੈਣ ਜੀ, ਬਹੁਤ ਬਹੁਤ ਥੈਂਕ ਯੂ। ਸਾਰੀਆਂ ਚੀਜ਼ਾਂ ਜਿਹੜੀਆਂ ਤੁਸੀਂ ਦੱਸੀਆਂ ਹੈਗੀਆਂ ਸੰਗਤ ਦੇ ਘਰ ਸੁਣ ਕੇ ਬੜੇ ਖੁਸ਼ ਹੋ ਗਏ। ਤਾਂ ਕਲਗੀਧਰ ਟਰੱਸਟ ਗੁਰੂ ਸਾਹਿਬ ਇੱਕ ਸਾਰੇ ਦੁਨੀਆ ਵਾਸਤੇ ਇੱਕ ਸਹਾਰਾ ਹੈਗਾ, ਜਿਹੜੇ ਬੱਚਿਆਂ ਵਾਸਤੇ ਵੀ, ਸਿਆਣਿਆਂ ਵਾਸਤੇ ਵੀ, ਉਹ ਜਿਹੇ ਜਿਹਨਾਂ ਦੇ ਜਿੱਦਾਂ ਹਸਬੈਂਡਸ ਪੂਰੇ ਹੋ ਗਏ ਜਾਂ ਵਾਈਫਸ ਪੂਰੇ ਹੋ ਗਏ, ਜੇ ਕੋਈ ਸਾਂਭਣ ਵਾਸਤੇ ਹੈ ਨਹੀਂ। ਆਪਾਂ ਸੁਣ ਕੇ ਜਿੱਦਾਂ ਇੱਥੇ ਤਾਂ ਸਾਨੂੰ ਬੜੇ ਓਪਰਚੁਨਿਟੀਜ਼ ਹੈਗੇ ਆ, ਸਾਡੇ ਸਹੂਲਤਾਂ ਹੈਗੀਆਂ ਆ, ਪਰ ਇੰਡੀਆ ਦੇ ਵਿੱਚ ਵੈਲਫੇਅਰ ਸਟੇਟ ਕੋਈ ਹੈ ਨਹੀਂ। ਤਾਂ ਆਪਾਂ ਇਹ ਨਹੀਂ, ਸਾਨੂੰ ਜਿੱਦਾਂ ਚੇਤਾ ਭੁੱਲ ਗਿਆ ਹੈਗਾ ਵੀ ਇਹ ਚੀਜ਼ਾਂ ਤੋਂ ਬਗੈਰ, ਪੈਸੇ ਤੋਂ ਬਗੈਰ, ਆਹ ਚੀਜ਼ਾਂ ਦਸਵੰਧ ਤੋਂ ਬਗੈਰ ਕੁਛ ਪੂਰਾ ਨਹੀਂ ਹੋ ਸਕਦਾ। ਤਾਂ ਆਪਾਂ ਬੱਚਿਆਂ ਦੀ ਗੱਲ ਸੁਣਦੇ ਹੈਗੇ, ਇਹ ਤਾਂ ਜਿੱਦਾਂ ਕਈ ਪੀੜ੍ਹੀਆਂ ਪਰ ਗੱਲਾਂ ਤੁਰੀਆਂ ਹੁੰਦੀਆਂ ਆ ਵੀ ਕੁੜੀਆਂ ਨੂੰ ਨਹੀਂ ਪੜ੍ਹਾਉਣਾ, ਜੋ ਵੀ ਕੋਈ ਗੱਲਾਂ ਘਰ ਦੇ ਵਿੱਚ ਹੋ ਗਈਆਂ। ਪਰ ਜੇ ਹੁਣ ਆਪਾਂ ਸੋਚ ਕੇ ਸਮਝ ਕੇ ਆਪਾਂ ਸੋਚੀਏ, ਅੱਗੇ ਇਹ ਹੁੰਦਾ ਸੀਗਾ ਵੀ ਆਦਮੀ ਬਾਹਰ ਜਾ ਕੇ ਕੰਮ ਕਰਦੇ ਹੁੰਦੇ ਸੀ ਤੇ ਬੁੜੀਆਂ ਘਰ ਹੁੰਦੀਆਂ ਸੀਗੀਆਂ। ਤਾਂ ਹੁਣ ਇਹਦਾ ਸਿਚੁਏਸ਼ਨ ਬਹੁਤ ਬਦਲ ਗਿਆ ਹੈਗਾ ਆ ਵੀ ਹੁਣ ਬੁੜੀਆਂ ਨੂੰ ਬੱਚੇ ਵੀ ਸਾਂਭਣੇ ਪੈਂਦੇ, ਘਰ ਦਾ ਕੰਮ ਵੀ ਚਲਾਉਣਾ ਪੈਂਦਾ ਹੈਗਾ, ਤਾਂ ਬਾਹਰ ਨੌਕਰੀਆਂ ਵੀ ਕਰਨੀਆਂ ਪੈਂਦੀਆਂ ਹੈਗੀਆਂ। ਹੁਣ ਆਪਾਂ ਭੈਣ ਜੀ ਇੱਥੇ ਆਪਾਂ ਆਪਣਾ ਸਿਚੁਏਸ਼ਨ ਹੀ ਦੇਖ ਲਈਏ, ਸਾਨੂੰ ਇਹ ਤਾਂ ਪਤਾ ਹੈਗਾ। ਤਾਂ ਇੰਡੀਆ ਦੇ ਵਿੱਚ ਵੀ ਕਾਫੀ ਮਾਡਰਨ ਹੋਇਆ ਹੈਗਾ ਆ। ਜੇ ਆਪਾਂ
ਲੜਕੀਆਂ ਨੂੰ ਪੜ੍ਹਾਵਾਂਗੇ ਤਾਂ ਫਿਰ ਉਹ ਆਪਣਾ ਘਰ ਦਾ ਜੀਵਨ ਬਿਲਕੁਲ ਸਾਰਾ ਬਦਲਾ ਸਕਦੇ ਹੈਗੇ ਆ ਕਰਕੇ ਬੱਚਿਆਂ ਵਾਸਤੇ ਵੀ ਤਾਂ ਆਪਾਂ ਕਈ ਵਾਰੀ ਗੱਲਾਂ ਕਰਦੇ ਹੈਗੇ ਜੇ ਮਾਈ ਭਾਗੋ ਦੀਆਂ ਜਾਂ ਮਾਤਾ ਗੁਜਰੀ ਦੀਆਂ ਜੇ ਉਹ ਬੱਚਿਆਂ ਨੂੰ ਨਹੀਂ ਸਿੱਖਿਆ ਦਿੰਦੇ ਪਹਿਲੇ ਤੋਂ ਤਾਂ ਆਪਾਂ ਇੰਨੇ ਗੁਰੂ ਸਾਹਿਬਾਂ ਦਾ ਤੁਰੰਤ ਸਾਨੂੰ ਪਤਾ ਲੱਗਣਾ ਸੀ ਇੰਨੀਆਂ ਕੁਰਬਾਨੀਆਂ ਤੁਰੋਂ ਉਹਨਾਂ ਨੇ ਕਰਨੀਆਂ ਸੀ ਸਾਡੇ ਵਾਸਤੇ ਸੋ ਆ ਜਿਹੜਾ ਵੂਮਨਸ ਐਜੂਕੇਸ਼ਨ ਖਾਸ ਕਰਕੇ ਬਹੁਤ ਹੀ ਇੰਪੋਰਟੈਂਟ ਹੈਗਾ ਆ ਟੀਚਰਾਂ ਨੇ ਅਸੀਂ ਟੀਚਰਾਂ ਨੂੰ ਪੜ੍ਹਾਵਾਂਗੇ ਤਾਂ ਫਿਰ ਹੀ ਉਹ ਟੀਚਰਾਂ ਉਹ ਬੱਚਿਆਂ ਨੂੰ ਪੜ੍ਹਾ ਸਕਦੇ ਹੈਗੇ ਜੇ ਟੀਚਰਾਂ ਨਾ ਹੋਵੇ ਤਾਂ ਉਹ ਬੱਚੇ ਕਿੱਦਾਂ ਪੜ੍ਹਾਉਣੇ ਹੈਗੇ ਤਾਂ ਅਸੀਂ ਦੇਖਿਆ ਤਾਂ ਹੈਗਾ ਸਾਰੀ ਸੰਗਤ ਨੇ ਵੀ ਪੜ੍ਹਾਈ ਤੋਂ ਬਗੈਰ ਕੁਛ ਨਹੀਂ ਹੈਗਾ ਬੰਦਾ ਆਪਣੇ ਆਪ ਵੇਲੇ ਕੋਈ ਚੀਜ਼ ਨਹੀਂ ਕਰ ਸਕਦਾ ਕਿਸੇ ਦੇ ਨਾਲ ਗੱਲ ਨਹੀਂ ਕਰ ਸਕਦਾ ਕੋਈ ਕਮਿਊਨੀਕੇਸ਼ਨ ਨਹੀਂ ਹੋ ਸਕਦਾ ਸੇ ਇਹ ਪੜ੍ਹਾਈ ਫੰਡਾਮੈਂਟਲ ਚੀਜ਼ ਹੈਗੀ ਆ ਬੇਸਿਕ ਜਿੱਦਾਂ ਪਾਣੀ ਚਾਹੀਦਾ ਜਿੱਦਾਂ ਖਾਣ ਵਾਸਤੇ ਚਾਹੀਦਾ ਉੱਦਾਂ ਹੀ ਪੜ੍ਹਾਈ ਸਾਰਿਆਂ ਨੂੰ ਚਾਹੀਦੀ ਹੈਗੀ ਆ ਨਾ ਭੈਣ ਜੀ ਸੋ ਦਲਵਿੰਦਰ ਭੈਣ ਜੀ ਤੁਸੀਂ ਕੁਛ ਕਹਿਣਾ ਚਾਹੁੰਦੇ ਹੈਗੇ ਆ ਵੀ ਕਾਹਤੋਂ ਆਹ ਸੇਵਾ ਇੰਪੋਰਟੈਂਟ ਹੈਗੀ ਆ ਤਾਂ ਸੰਗਤ ਜੀ ਨੂੰ ਘਰ ਦਸਵੰਧ ਦੇਣਾ ਚਾਹੀਦਾ ਆ ਸਪੋਰਟ ਕਰਨ ਵਾਸਤੇ Anji Benji. So Benji explained it really, really well. You know, it was really nice to hear all about the schools and obviously the train the teacher program. So thank you, Benji, for explaining it really well. Obviously, I just want to add about women empowerment and why it's important to sponsor train the teacher program. Because you know, teaching women it's a universal benefit. Obviously, with a woman, she becomes a better parent when she becomes educated, a worker, a great citizen of our society. From a women's empowerment perspective, it creates a sense of purpose in her own life. You know, increases her own self-worth, and it opens lots of doors for her as well. And as women, we have the role of a mother, a wife, a sister, a daughter, and you can still continue those family roles. However, we can also have a role outside of the home as well. And this role only enhances the prospect of the family. You know, perhaps then their own children will want to become educated when they see that their mother's educated, and that whole cycle breaks. You know, it has a huge universal effect, Benji. And obviously with the Train the Teacher program, we are breaking cycles of poverty and generations of women that were not able to study for whatever reasons, like as Benji said, you know, maybe they weren't able to, there's financial difficulties, there could be any reasons why they're not able to become educated. But this, with the Train the Teacher program, it breaks this cycle, Benji. And obviously, Guru Nanak Dev Ji also spoke about equality of women. And we've also seen how strong the women in our Sikh society, in Sikh history are, that develop skills outside of the home. So if we talk about Bibi Nanaki Ji, she looked after Guru Nanak Dev Ji's children, but she also taught Sikhi to others as well. Mata Giviji played an instrumental role in involving the Lunga system, but she still maintained her duties of bringing up her own family. And at that time, you know, she was one of the first women to work outside of the family home. So I would say that, you know, Train the Teacher is an amazing initiative. We can help break these cycles that India are in at the moment. We can help another human being so that their life becomes better. So let's help our Sikh women, let's help our sisters become stronger in our society so they can create like a larger impact, you know, on this world, Benji. Thank you, Benji. Thank you. Thank you. So Sangat ji, to train a teacher, it's £360 a year. That's £1 a day. That's less than a cup of coffee. So, you know, we need these with taking on this seva bachyan de you can change their jeevan, you can change their futures. But both Benji have said why this seva is so important. So that £1 a day can make all of the difference. We can educate girls and let them and contribute to their life and make them be able to change their futures. So Changaji, we are requesting you to put your daswand to support the different initiatives offered by the Kalgitar Trust. This may be sponsoring a child, you may want to sponsor a classroom, sponsor a teacher, or sponsor a school.
डिटेल स्क्रीन ते आ रहे हैगे वे किद्दां तुसी यह कर सकते हैगे आ नहीं तो तुसी वो भी वैबसाइट ते जा सकते हैगे www.educatetosave जे तुसी सेवादार नाल गल करना चाहुंदे हैगे थानू थोड़ी जी मदद चाहिदी हैगी वे किद्दां तुसी दसवान दे सकते हैगे तो प्लीज़ नंबर फोन करो स्क्रीन ते तां मेरे वालों तो सारे सेवादारां वालों बेनती है कि 100% डोनेशन ये सारे उस ट्रेनर टीचर इनिशिएटिव ते जांदे हैगे उस तो बगैर कुछ उत्थे काम नहीं चल सकदा सो इस टाइम दे विच 1000 टीचरां हैगियां ठैर दियां जेह्ड़े टीचर ट्रेनर प्रोग्राम ते पढ़ाई करना चाहुंदियां we also have 1200 waiting to be sponsored so हजे 1000 टीचर ट्रेनिंग ते प्रोग्राम ते हैगे ते 1200 वेट करदे हैगे आ जरूर तुहाडा दसवंध दे नाल ਇਹ काम असी सिरे ला सकते हैगे we need help to do this 10वां हिस्सा ਇਹਦਾ ਹੋਗਾ 120 120 ਲੜਕੀਆਂ ਜਿਹੜੇ ਅਸੀਂ ਟ੍ਰੇਨ ਕਰਨਾ ਚਾਹੁੰਦੇ ਹੈਗੇ ਆ ਸੋ ਸਾਡੇ ਦਸਵੰਧ ਦੇ ਨਾਲ ਅਸੀਂ ਇਹ ਗੋਲ ਵੀ ਕਰ ਸਕਦੇ ਹੈਗੇ ਆ ਸੋ ਸੰਗਤ ਜੀ currently ਮਹਾਰਾਜ ਦੀ ਕਿਰਪਾ ਦੇ ਨਾਲ 800 girls 800 teachers employed ਹੈਗੇ ਹੈ ਬਰੂ ਸਾਹਿਬ ਕਲਗੀਧਰ ਟਰਸਟ ਤੋਂ ਜਿਹੜੇ ਪੜ੍ਹੇ ਲਿਖੇ ਹੈਗੇ ਆ ਜਿਹੜੇ ਟੀਚਰ ਟ੍ਰੇਨਿੰਗ ਪ੍ਰੋਗਰਾਮ ਕੀਤਾ ਹੈਗਾ ਆ ਸੋ ਸੰਗਤ ਜੀ you can sponsor a teacher also individually ਜਾਂ ਤੁਸੀਂ collectively ਜੇ ਤੁਸੀਂ ਜਿੱਦਾਂ ਫੈਮਿਲੀ ਇਕੱਠੀ ਕਰਕੇ ਤੁਸੀਂ ਕਰਕੇ ਇਕੱਠੇ ਹੋ ਕੇ ਕਰਨਾ ਚਾਹੁੰਦੇ ਹੈਗੇ ਵੇ ਟੀਚਰ ਨੂੰ ਸਪਾਂਸਰ ਕਰਨਾ ਚਾਹੁੰਦੇ ਉਹ ਵੀ ਹੋ ਸਕਦਾ ਹੈਗਾ ਆ that it's a noble cause to educate girls ਸਾਡਾ ਗੁਰੂ ਦਾ ਹੁਕਮ ਹੈਗਾ ਆ the founding principles ਵੰਡ ਕੇ ਛਕੋ and Guru Nanak Dev Ji ne kiya siga we need to have equality we need to set the balance between men and women so as Benji said we can support individually or you can support a training teacher collectively the education and also if you're a business owner watching the show and you want to sponsor a teacher you can make a contribution from your business and this will be tax deductible so when we say Reboot Punjab this is what we mean aha haga oda matlab Reboot Punjab we start by empowering women giving them equal opportunities equipping them with values for their future so that they can train the children the aun wali peedhi ਬੱਚਿਆਂ ਨੂੰ ਉਹ ਪੜ੍ਹਾ ਸਕਦੇ ਹੈਗੇ ਜੇ ਆਪਾਂ ਟੀਚਰਾਂ ਨੂੰ ਪੜ੍ਹਾਵਾਂਗੇ ਤਾਂ ਹੀ ਉਹ ਟੀਚਰ ਅੱਗੇ ਹੋਰ ਬੱਚਿਆਂ ਨੂੰ ਪੜ੍ਹਾ ਸਕਦੇ ਹੈਗੇ that is how we will change the face of Punjab and strip it of its poverty to find out more about the work that the Kalgita Trust does in supporting underprivileged children in Punjab and surrounding areas please visit www.educatetosave.com So Sangat ji, we are looking for today's women warriors. Benji ne dona ne gal kiti sigi mai pago to the mata ki piti galla kiti si te bebe nar ke so we want to train our teachers and create opportunities for them to train children for today's women warriors. So please come forward and support this seva of train a teacher. All donations provided will support the education of underprivileged girls and we will get Punjab to support itself and stand on its own feet. Thank you for joining us today. Thank you for ਦੋਵੇਂ ਭੈਣਜੀਆਂ ਨੂੰ ਜਿਹੜੇ ਹਮੇਸ਼ਾ ਆਉਂਦੇ ਹੈਗੇ ਸ਼ਾਮਲ ਹੁੰਦੇ ਆ ਤਾਂ ਸੇਵਾ ਕਰਦੇ ਹੈਗੇ ਆ and thank you for contributing to the program. ਸਭ ਨੂੰ ਸੰਗਤ ਜੀ ਭੁੱਲ ਚੁੱਕ ਮਾਫ ਕਰਿਓ ਅਸੀਂ ਵੀ ਸੇਵਾ ਕਰਦੇ ਹੈਗੇ ਅਸੀਂ ਵੀ ਸਿੱਖਦੇ ਹੈਗੇ ਆ ਰੋਜ਼ ਹਰੇਕ ਵੀਕ ਜਦੋਂ ਪ੍ਰੋਗਰਾਮ ਤੇ ਸਾਡਾ ਭੁੱਲ ਚੁੱਕ ਮਾਫ ਕਰਨਾ ਤਾਂ ਆਉਂਦੇ ਪ੍ਰੋਗਰਾਮ ਦੇ ਵਿੱਚ ਅਸੀਂ ਫੇਰ ਮੁੜ ਕੇ ਮਿਲਾਂਗੇ on Reboot Punjab ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ